जब से चीन में कोरोना वायरस शुरू हुआ है तब से कई देशों के लोग इसके संक्रमण से प्रभावित हुए हैं। कोरोना वायरस भारत में भी पहुंच चुका है और पंजाब में इसके कुछ संदिग्ध केस पाए गए हैं, लेकिन अभी तक किसी भी मरीज के पॉजिटिव रिपोर्ट नहीं है। जलंधर में इटली से आए हुए 2 बच्चों में खांसी, जुकाम, बुखार के लक्षणों के चलते उन्हें प्राइवेट अस्पताल में भर्ती करवाया गया और उनके कोरोना वायरस के जरूरी टेस्ट भी लिए गए और बच्चों को आइसोलेशन वार्ड में रखा गया और इनका इलाज चल रहा है। यह डॉक्टर आशुतोष ने बताया, क्योंकि विश्व में कई देशों में इस बीमारी के मरीज मिले हैं, जिसमें इटली भी एक है, जिस कारण शक के आधार पर बच्चों के टेस्ट लिए गए हैं ताकि समय रहते बीमारी का पता चल सके। ब्यूरो फिर अचानक न्यूज़, जलंधर। ਜਿਹੜੇ ਬੱਚੇ ਆਏ ਆ ਅਸੀਂ ਸਸਪੈਕਟਡ ਤੇ ਨਹੀਂ ਕਹਿ ਸਕਦੇ, ਸਸਪੈਕਟਡ ਉਹਨੂੰ ਕਹੀਦਾ ਜਿਹਦੇ 'ਚ ਸਿੰਪਟਮਸ ਕਾਫੀ ਜ਼ਿਆਦਾ ਨਜ਼ਦੀਕ ਹੋਣ ਬਿਕੋਜ਼ ਆਫ ਦੀ ਕਰੋਨਾ ਵਾਇਰਸ, ਲਾਈਕ ਸਵੀਅਰ ਕਫ, ਰੈਸਪੀਰੇਟਰੀ ਡਿਸਟ੍ਰੈਸ, ਫੀਵਰ ਹੋਵੇ, ਬੱਚੇ ਸਾਹ ਔਖਾ ਹੋਵੇ, ਉਹਨੂੰ ਅਸੀਂ ਸਸਪੈਕਟਡ ਕੇਸ ਕਹਿੰਦੇ ਹਾਂ। ਇਹਨੂੰ ਤੇ ਅਸੀਂ ਜਸਟ ਆਈਸੋਲੇਸ਼ਨ ਫॉर ਕੁਆਰੰਟਾਈਨ ਆਈਸੋਲੇਸ਼ਨ ਕਹਿੰਦੇ ਇਹਨੂੰ, ਕਿਉਂਕਿ ਇਟਲੀ ਤੋਂ ਆਈ ਹੈ ਫੈਮਿਲੀ ਤੇ ਜਿਸ ਤਰ੍ਹਾਂ ਸਾਰਾ ਤੁਸੀਂ ਖਬਰ 'ਚ ਵੀ ਪੜ੍ਹਦੇ ਹੋ ਔਰ ਪ੍ਰੂਵ ਵੀ ਹੋ ਗਿਆ ਇਟਲੀ ਦੇ ਵਿੱਚ ਕੇਸਿਸ ਪੋਜ਼ਿਟਿਵ ਆਉਣੇ ਸ਼ੁਰੂ ਹੋ ਗਏ ਆ। ਸੋ ਐਜ਼ ਪਰ ਦੀ ਗਵਰਨਮੈਂਟ ਇੰਸਟਰਕਸ਼ਨਸ ਜਿਹੜੇ ਵੀ ਟਰੈਵਲਰਸ ਉੱਥੋਂ ਆਉਂਦੇ ਇਹਨਾਂ ਕੰਟਰੀਜ਼ ਤੋਂ ਜਿਹੜੀਆਂ ਕਿ ਇਸ ਵੇਲੇ ਨੋਟੀਫਾਈਡ ਵਰ ਕੋਰੋਨਾ ਵਾਇਰਸ ਆ, ਉਹਨਾਂ ਲੋਕਾਂ ਨੂੰ 2 ਹਫ਼ਤੇ ਜਾਂ 1 ਹਫ਼ਤਾ ਕੁਆਰੰਟਾਈਨ 'ਚ ਰੱਖਿਆ ਜਾਂਦਾ ਅਤੇ ਜਦ ਤੱਕ ਉਹਨਾਂ ਦੇ ਅਗਰ ਸਵੈਬ ਪੋਜ਼ਿਟਿਵ ਨਹੀਂ ਆਉਂਦੇ ਦੈਨ ਵੀ ਕਲੀਅਰ ਦੈਮ ਐਂਡ ਲੈਟ ਦੈਮ ਗੋ। ਅਤੇ ਜੇ ਉਹਨਾਂ ਦਾ ਪੋਜ਼ਿਟਿਵ ਆਉਂਦਾ ਫਿਰ ਉਹਨਾਂ ਨੂੰ 2 ਹਫ਼ਤੇ ਤੱਕ ਵੀ ਰੱਖਣਾ ਪੈ ਸਕਦਾ ਹੁੰਦਾ ਹੈ। ਸੋ ਇਸ ਲਈ ਅਸੀਂ ਇਹਨੂੰ ਸਸਪੈਕਟਡ ਨਹੀਂ ਕਹਾਂਗੇ, ਇਹਨੂੰ ਅਸੀਂ ਔਨ ਦੀ ਬੇਸਿਸ ਆਫ ਇਹਨੂੰ ਸ਼ੱਕ ਦੇ ਦਾਇਰੇ ਜਾਣ ਕਰਕੇ ਕਹਿ ਦੇਵਾਂਗੇ। ਸਰ ਹੁਣ ਕੀ ਕੀਤਾ ਜਾ ਰਿਹਾ, ਉਹਨਾਂ ਦਾ ਟੈਸਟ ਲੈ ਕੇ ਟੈਸਟ ਉਹਨਾਂ ਦਾ ਭੇਜਦਾ, ਨੇਜ਼ਲ ਸਵੈਬ ਭੇਜੀਦਾ, ਥਰੋਟ ਸਵੈਬ ਭੇਜੀਦਾ ਫॉर ਆਈਸੋਲੇਸ਼ਨ ਆਫ ਦੀ ਵਾਇਰਸ, ਐਕਸਰੇ ਕਰੀਦੇ, ਬਲੱਡ ਟੈਸਟ ਕਰੀਦਾ। ਫਿਲਹਾਲ ਐਕਸਰੇ ਔਰ ਬਲੱਡ ਟੈਸਟ ਦੇ ਵਿੱਚ ਤੇ ਵਿਦਿਨ ਨੋਰਮਲ ਲਿਮਿਟਸ ਆਇਆ ਸਾਰਾ ਕੁਛ। ਜਿਹੜਾ ਥਰੋਟ ਸਵੈਬ ਹੁੰਦਾ ਹੈ ਇਟ ਟੇਕਸ 48 ਆਵਰਸ, ਕਿਉਂਕਿ ਜਲੰਧਰ ਦੀ ਫੈਸਿਲਿਟੀ ਨਹੀਂ ਆ। ਏਮਸ ਦਿੱਲੀ ਜਾਂਦਾ ਸੈਂਪਲ, ਦਿੱਲੀ ਤੋਂ ਰਿਪੋਰਟ ਆਏਗੀ ਅਤੇ ਤਕਰੀਬਨ 48 ਘੰਟੇ ਲੱਗ ਜਾਂਦੀ ਹੈ। ਪੇਸ਼ੈਂਟ ਨੂੰ ਕਿੱਥੇ ਰੱਖਿਆ ਗਿਆ ਸਰ? ਪੇਸ਼ੈਂਟ ਨੂੰ ਆਈਸੋਲੇਸ਼ਨ ਰੂਮ 'ਚ ਰੱਖਿਆ ਜਾਂਦਾ ਤਾਂ ਕਿ ਕਿਸੇ ਹੋਰ ਨਾਲ ਮਿਕਸਅਪ ਨਾ ਹੋ, ਕੋਈ ਹੋਰ ਉੱਥੇ ਨਾ ਜਾਵੇ ਅਤੇ ਉਹ ਬਾਹਰ ਨਾ। ਨਹੀਂ ਜੀ, ਹਾਲੇ ਸਾਡੇ ਕੋਲ ਜਲੰਧਰ ਦੇ ਵਿੱਚ ਕੋਈ ਵੀ ਸਸਪੈਕਟਡ ਕੇਸ ਨਹੀਂ ਆਇਆ। ਸਾਰੇ ਜਿਹੜੇ ਹੈਗੇ ਤਕਰੀਬਨ ਏਸਿਮਟੋਮੈਟਿਕ ਹੈਗੇ ਨੇ, ਜਿਨ੍ਹਾਂ ਨੂੰ ਕੋਈ ਵੀ ਲੱਛਣ ਨਹੀਂ ਹੈਗੇ, ਪਰ ਉਹਨਾਂ ਦੀ ਹਿਸਟਰੀ ਹੈਗੀ ਹੈ ਕਿ ਬਾਹਰੋਂ ਆਏ ਹੋਏ ਨੇ। ਇਸ ਕਰਕੇ ਅਸੀਂ ਉਹਨਾਂ ਨੂੰ ਅੰਡਰ ਸਰਵੇਲੈਂਸ ਰੱਖਿਆ ਹੋਇਆ ਕਿ ਉਹਨਾਂ ਨੂੰ ਅਸੀਂ 28 ਡੇਜ਼ ਤੱਕ ਓਬਜ਼ਰਵ ਕਰਦੇ ਹਾਂ ਕਿ ਉਹਨਾਂ ਦੇ ਵਿੱਚ ਕੋਈ ਸਿੰਪਟਮਸ ਤਾਂ ਨਹੀਂ ਪੈਦਾ ਹੋ ਰਹੇ। ਜੇਕਰ ਕੋਈ ਸਿੰਪਟਮ ਸਾਨੂੰ ਨਜ਼ਰ ਆਉਂਦੇ ਆ ਤਾਂ ਅਸੀਂ ਉਹਨੂੰ ਫਿਰ ਹਸਪੀਟਲ ਦੇ ਵਿੱਚ ਆਈਸੋਲੇਟ ਕਰਕੇ ਐਡਮਿਟ ਕਰ ਲੈਂਦੇ ਹਾਂ। ਅਤੇ ਬਾਕੀ ਸਾਡੀਆਂ ਟੀਮਾਂ ਹੈਗੀਆਂ, ਡੇਲੀ ਉਹਨਾਂ ਨੂੰ ਹੋਮ ਆਈਸੋਲੇਸ਼ਨ 'ਚ ਰੱਖਿਆ ਜਾਂਦਾ ਅਤੇ ਉਹਨਾਂ ਦੇ ਘਰਾਂ 'ਚ ਵਿਜ਼ਿਟ ਕਰਦੀਆਂ ਨੇ, ਜਾ ਕੇ ਡੇਲੀ ਵਾਚ ਕਰਦੀਆਂ ਕਿ ਕੋਈ ਉਹਨਾਂ ਦੇ ਨਵੇਂ ਸਿੰਪਟਮਸ ਤਾਂ ਨਹੀਂ ਪੈਦਾ ਹੋ ਰਹੇ। ਜੇ ਕੋਈ ਇਹੋ ਜਿਹੀ ਸ਼ਿਕਾਇਤ ਨਜ਼ਰ ਆਉਂਦੀ ਹੈ ਤਾਂ ਉਹਨਾਂ ਪੇਸ਼ੈਂਟਸ ਨੂੰ ਅਸੀਂ ਫਿਰ ਆਪਣੇ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਆਈਸੋਲੇਸ਼ਨ ਵਾਰਡ ਹੈਗਾ ਉੱਥੇ ਸ਼ਿਫਟ ਕਰਾਂਗੇ। ਇੱਦਾਂ ਦੇ ਕਿੰਨੇ ਪੇਸ਼ੈਂਟ ਆਏ ਨੇ ਜਿਹੜੇ ਤੁਹਾਡੇ ਨਾਲ ਹਸਪਤਾਲ ਦੇ ਵਿੱਚ 2 ਕੇਸਿਸ ਹੈਗੇ? ਹਾਂਜੀ, ਉਹ ਕਿੱਦਾਂ ਦੇ ਕੇਸ ਹੈਗੇ? ਦੇਖੋ, ਮਾਈਲਡ ਕਫ ਦੇ ਨਾਲ 2 ਬੱਚੇ ਕੱਲ੍ਹ ਜਿਹੜੇ ਹੈ ਉਹ ਪ੍ਰਾਈਵੇਟ ਹਸਪਤਾਲ ਦੇ ਵਿੱਚ ਐਡਮਿਟ ਹੈਗੇ ਨੇ ਅਤੇ ਉੱਥੇ ਅਸੀਂ ਉਹਨਾਂ ਨੂੰ ਆਈਸੋਲੇਸ਼ਨ ਦੇ ਵਿੱਚ ਰੱਖਿਆ ਹੋਇਆ ਅਤੇ ਉਹਨਾਂ ਦੀ ਹਿਸਟਰੀ ਹੈਗੀ ਹੈ ਕਿ ਉਹ 10-12 ਦਿਨ ਪਹਿਲਾਂ ਇਟਲੀ ਤੋਂ ਜਿਹੜੀ ਹੈ ਫੈਮਿਲੀ ਆਈ ਸੀ ਅਤੇ ਮਾਈਲਡ ਕਫ ਦੇ ਨਾਲ ਬੱਚੇ ਹੈਗੇ ਆ। ਉਹਨਾਂ ਦੇ ਹੋ ਸਕਦਾ ਉਹਨਾਂ ਦੇ ਅਸੀਂ ਸੈਂਪਲ ਲੈ ਕੇ ਅਤੇ ਭੇਜਾਂਗੇ, ਪਰ ਸੋ ਫਾਰ ਅਸੀਂ ਉਹਨਾਂ ਨੂੰ ਪੋਜ਼ੀਟਿਵ ਨਹੀਂ ਕਹਿ ਸਕਦੇ, ਕਿਉਂਕਿ ਜਦ ਤੱਕ ਟੈਸਟ ਦੀ ਰਿਪੋਰਟ ਨਹੀਂ ਆਉਂਦੀ ਤਦ ਤੱਕ ਉਹਨੂੰ ਡਿਕਲੇਅਰ ਨਹੀਂ ਕੀਤਾ ਜਾ ਸਕਦਾ। ਸੋ ਇਸ ਕਰਕੇ ਹਾਲੇ ਤੱਕ ਸਾਡੇ ਜਲੰਧਰ ਦੇ ਵਿੱਚ ਕੋਈ ਪੋਜ਼ੀਟਿਵ ਕੇਸ ਨਹੀਂ ਆਇਆ।